सत श्रीकाल जी, पंजाब टुडे दे प्रोग्राम की कहिंदा पंजाब दे विच तुहाडा स्वागत है। सब तो पहला शुरुआत करांगे कारगिल विजय दिवस, यानी कि एक अजिहा एक अहम दिन जिथे कि साडे देश दे वीर जवानां ने शहादत दित्ती सी भारत दे लई, जिथे कि 1999 दे विच भारत पाकिस्तान दे विच जिहड़ी एक वॉर चली सी। तकरीबन 60 दिन चली इस जंग दे विच भारत ने आखिरकार जित हासिल कीती ते कारगिल नूं फतेह कीता ते उस तों बाद कारगिल विजय दिवस हर साल मनाया जांदा है। इस साल की गल करिए 2022 दे विच एक साइकल रैली जिहड़ी है वह भारतीय सेना अते जिहड़े एयरफोर्स के जिहड़े जवान है उन्हां वल्लों कढ़ी जा रही है ते जम्मू कश्मीर दे द्रास खेत्र दे विच जिथे कि ये लड़ाई हुई सी उत्थे जाके इस रैली का समापन होएगा, यानी कि अज वो रैली उत्थे खत्म होएगी। तो शहादत नूं कोई नहीं भुला सकदा क्योंकि भारत पाकिस्तान दे विच ये जिहड़ी जंग है ये बेहद महत्वपूर्ण हो जाती है, क्योंकि 500 तो वध जिहड़े जवान ने भारत के शहीद होए सी उस वेले ते 3000 जिहड़े जवान ने वह पाकिस्तान वल्लों उन्हां दे भी शहीद होए सी। हालांकि उस वेले जिहड़ा एक लोहा मनिया गया भारतीय सेना का, क्योंकि उस वेले जिहड़े जवान सीगे जिहड़े कि जंग में शामिल सी वह घट जिहड़े सीगे क्योंकि उन्हां दी संख्या बहुत घट सीगी। हालांकि पाकिस्तान वल्लों जिहड़े जवान तो सीगे ही, उन्हां दे जिहड़े सैनिक तो सीगे, लेकिन इस तों इलावा घुसपैठिए भी उत्थे सीगे, यानी कि अतवादी भी सीगे। तो उन्हां करके जब उन्होंने भारतीय जिहड़ी LOC क्रॉस करनी चाही तो भारतीय फौज ने उन्हां नूं जवाब दिता, तो उस जवाब के मद्देनज़र -degree Celsius यानी कि बहुत ही घट ज़्यादा टैंपरेचर अते जिहड़ी उस वेले की दी कंडीशन सीगी वैदर कंडीशनस उन्हां नूं मात दे के भारतीय सेना दे जवानां ने शहादत दित्ती। तो इस शहादत नूं असी याद करदे हां ते इस दे नाल ही उन्हां नूं सल्यूट भी करदे हां ते उन्हां दे परिवारां दा इस बलिदान नूं, क्योंकि उन्हां ने खोया है। हालांकि देश ने भी उन वीर जवानां नूं खोया है, लेकिन उन्हां दे परिवार शायद अज भी उन्हां नूं याद करदे हां ते उन्हां नाल किते ना किते ये लगदा होणा कि उन्हां दी बहुत ज़्यादा जिहड़ी है इस चीज़ का लॉस उन्होंने होया है। तो असी भी जिहड़ा अपने जवानों को खोया सीगा, लेकिन इस दिन नू क्योंकि ऑपरेशन विजय इसका नाम रखा गया सी, इस करके इस दिन नू जिहड़ा कारगिल विजय दिवस के तौर पर मनाया जाता है। तो अज भी असी भी जिहड़ा उन्होंने श्रद्धांजलि देंदे हां ते नाल दे नाल इस शहादत नू याद भी करते हैं। तो हुण अगे बढ़ते हैं अगले सैगमेंट के वल। तो पंजाब दे विच वैसे तो आए दिन वख-वख मुद्दे सामने आते हैं, लेकिन अज के मुद्दे की गल करते मोहल्ला क्लीनिक यानी कि आम आदमी क्लीनिक जिसनों लैके लगातार सियासत तेज हो रही है। मोहल्ला क्लीनिक दिल्ली दे विच असी अक्सर देखते हैं। दिल्ली दे विच जो आम आदमी पार्टी की सरकार आई सी उस वेले अरविंद केजरीवाल ने कहा सी कि दिल्ली दे विच हर एक मोहल्ले दे विच हर एक गली दे विच लोकां नूं जिहड़ी है सेहत सुविधा मिले इस दे लई पूरी तरीके दे नाल काम किया जाएगा, जिसनों वेखते हुए क्योंकि कई बार की होता है कि सिविल हॉस्पिटल्स विच नहीं कोई जा सकता, या फिर इसनों देखते हुए एक मोहल्ला क्लीनिक बनाया गया सी जिथे कि एक डॉक्टर होएगा, एक अटेंडेंट उत्थे जिहड़े यानी कि नर्स या फिर जिहड़े एक जिन्ना कि एक स्टाफ चाहिदा है उस क्लीनिक नूं रन करन दे लई होएगा, ते जिहड़ी बेसिक दवाइयां है बेसिक ट्रीटमेंट है उत्थे मिलेगी। तो उस तों बाद हुण आम आदमी पार्टी दी सरकार पंजाब दे विच आई, उस तों पहलां उन्होंने वादा कीता सी कि पंजाब दे विच भी जिहड़ा मोहल्ला क्लीनिक बनाए जाएंगे। ते इस दी जिहड़ा एक स्टार्टिंग जेकर गल की जाए तो मोहाली दे विच देखा गया है कि एक मोहल्ला क्लीनिक बनाया गया। हुण इस विच कॉन्ट्रोवर्सी पैदा होगी, कॉन्ट्रोवर्सी इस करके पैदा हुई कि वह जिहड़े मोहल्ला क्लीनिक की बिल्डिंग है वह अकाली दल के वेले उन्होंने सेवा केंद्र कहा जाता सी। हुण अमरिंदर राजा वड़िंग पंजाब प्रदेश कांग्रेस कमेटी के प्रधान उन्होंने कहना है कि सिर्फ बदलाव कुछ नहीं होया, 5 लीटर जिहड़ा है पेंट इस्तेमाल किया गया, वह पेंट करके ही उन्होंने सेवा केंद्रा नूं आम आदमी क्लीनिक बनाया गया। सब तो पहले तो उसके नाम के उत्ते भी जिहड़ा है सवाल चुके गए कि जेकर तुसी इस नूं मोहल्ला क्लीनिक बनाना चाहते हो तो पार्टी के नाम, क्योंकि आम आदमी पार्टी है तो आम आदमी क्लीनिक तो दोनों का क्यों इस विच जिहड़ा है समानता नज़र आ रही है, दोनों का नाम एक सेम क्यों रखा जा रहा है, इसनों लैके सवाल चुके गए। दूजे पास काफ़ी कुछ जिहड़ा है कॉन्ट्रोवर्सीज आम आदमी पार्टी नूं इस पूरे मोहल्ला क्लीनिक नूं लैके झेलनी पै रही है। तो तुहाडे सामने एक रिपोर्ट पेश कर दें, उस तो बाद अगे की गल कर दें, तुसीं देखो ये रिपोर्ट। तो बिल्कुल ये तस्वीर तुसी देखो कि जब मुख्यमंत्री भगवंत मान ने सब तो पहला दौरा उन्होंने किया कि वह उत्थे पहुँचे सिगे मोहाली दे विच जिहड़ा सेवा केंद्र, उन्होंने कहा कि लोकी तां अमेरिकन मॉडल मंग रहे सी पर मैं तां जिहड़ा मॉडल दिता है वह पंजाब दे लोकां नूं, क्योंकि सेहत सुविधावां इत्थे पिछली सरकारां वेले सही नहीं सीगी, उन्हां सुविधावां नूं सही करन दे लई जिहड़ा है ये मैं मोहल्ला क्लीनिक बनाया है। तो 15 अगस्त तक 75 जिहड़े है मोहल्ला क्लीनिक आम लोकां
ਲੋਕਾਂ ਨੂੰ ਸਮਰਪਿਤ ਕੀਤੇ ਜਾਣਗੇ, ਜਿਸ ਨੂੰ ਲੈ ਕੇ ਤਿਆਰੀਆਂ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਕਿ 13,000 ਪਿੰਡਾਂ ਦੇ ਵਿੱਚ ਸਿਰਫ ਫਿਲਹਾਲ ਜਿਹੜਾ ਹੈ ਇੱਕ ਜਿਹੜਾ ਟੀਚਾ ਲੈ ਕੇ ਚੱਲੀ ਆਮ ਆਦਮੀ ਪਾਰਟੀ, ਉਹ 75 ਮੁਹੱਲਾ ਕਲੀਨਿਕ ਦਾ। ਲੇਕਿਨ ਇਸ ਨੂੰ ਲੈ ਕੇ ਅਕਾਲੀ ਦਲ ਨੇ ਕਿਹਾ ਸੀ, ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਬਾਦਲ, ਉਹਨਾਂ ਨੇ ਕਿਹਾ ਕਿ 13,000 ਪਿੰਡਾਂ ਦੇ ਵਿੱਚ ਸਿਰਫ 75 ਮੁਹੱਲਾ ਕਲੀਨਿਕ ਹੋਣਗੇ। ਇਹ ਤਾਂ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਮਜ਼ਾਕ ਕਰ ਰਹੀ ਹੈ ਲੋਕਾਂ ਦੇ ਨਾਲ। ਇਸ ਤੋਂ ਇਲਾਵਾ ਬਹੁਤ ਸਾਰੀ ਜਿਹੜੀ ਅਜਿਹੀ ਕੰਟਰੋਵਰਸੀਜ਼ ਹੈ ਜਿਹੜੀ ਕਿ ਇਹਨਾਂ ਮੁਹੱਲਾ ਕਲੀਨਿਕਸ ਦੇ ਨਾਲ ਜੁੜਦੀ ਵੀ ਨਜ਼ਰ ਆ ਰਹੀ ਹੈ। ਲੇਕਿਨ ਫਿਲਹਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜੇਕਰ ਤੁਸੀਂ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਸਕਰੀਨ 'ਤੇ ਇੱਕ ਨੰਬਰ ਫਲੈਸ਼ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ। ਅਤੇ ਇਸ ਦੇ ਇਲਾਵਾ ਪੰਜਾਬ ਦਾ ਜਿਹੜਾ ਪੰਜਾਬ ਟੂਡੇ ਦਾ ਫੇਸਬੁੱਕ ਪੇਜ ਹੈ, ਇੰਸਟਾਗ੍ਰਾਮ ਪੇਜ ਹੈ, ਟਵਿੱਟਰ ਪੇਜ ਹੈ, ਉਸ 'ਤੇ ਵੀ ਅਸੀਂ ਲਾਈਵ ਹੈ। ਅਤੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਅਤੇ ਹੁਣ ਇਸ ਮੁਹੱਲਾ ਕਲੀਨਿਕ ਨੂੰ ਲੈ ਕੇ ਨਾ ਸਿਰਫ ਅਕਾਲੀ ਦਲ, ਨਾ ਸਿਰਫ ਕਾਂਗਰਸ, ਬਲਕਿ ਬੀਜੇਪੀ ਦਾ ਵੀ ਕਹਿਣਾ ਹੈ ਕਿ ਇਹ ਸਿਰਫ ਮਜ਼ਾਕ ਹੈ। ਇਹ ਜਿਹੜਾ ਮਾਡਲ ਹੈ ਇਹ ਬੇਹੱਦ ਹੀ ਦਿੱਲੀ ਵਾਲਾ ਮਾਡਲ ਅਪਣਾ ਰਹੇ ਅਤੇ ਦਿੱਲੀ ਦੀ ਸਰਕਾਰ ਹੀ ਜਿਹੜਾ ਇੱਥੇ ਚਲਾ ਰਹੀ ਹੈ। ਹਾਲਾਂਕਿ ਸੁਪਰ ਸੀਐਮ ਦੀ ਜੇਕਰ ਗੱਲ ਕੀਤੀ ਜਾਂਦੀ ਹੈ ਤਾਂ ਵਾਰ ਵਾਰ ਇਹ ਆਰੋਪ ਲੱਗਦੇ ਹੈ ਕਿ ਪੰਜਾਬ ਦੇ ਵਿੱਚ ਸੁਪਰ ਸੀਐਮ ਜਿਹੜੇ ਹੈ ਉਹ ਹੈ ਰਾਘਵ ਚੱਡਾ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਣੀ ਹੀ ਨਹੀਂ ਜਾਂਦੀ। ਅਤੇ ਤਸਵੀਰਾਂ ਤੁਸੀਂ ਦੇਖੋ ਆਮ ਆਦਮੀ ਕਲੀਨਿਕ ਜਿਹੜਾ ਕਿ ਮੋਹਾਲੀ ਦੇ ਵਿੱਚ ਜਿੱਥੇ ਕਿ ਸਭ ਤੋਂ ਪਹਿਲਾਂ ਲਗਾਇਆ ਗਿਆ ਸੀ। ਅਤੇ ਇੱਕ ਰਿਪੋਰਟ ਦੇਖ ਲੈਂਦੇ, ਇਸ ਰਿਪੋਰਟ ਤੋਂ ਬਾਅਦ ਗੱਲ ਕਰਾਂਗੇ ਅੱਗੇ ਦੀ ਕਿ ਆਖਿਰ ਆਮ ਆਦਮੀ ਕਲੀਨਿਕ ਨੂੰ ਹੋਰ ਕਿੰਨਾ ਕੁਛ ਲੋਕਾਂ ਨੂੰ ਸਹਿਣਾ ਪਵੇਗਾ, ਸਹੂਲਤਾਂ ਮਿਲਦੀ ਨਹੀਂ ਮਿਲਦੀ, ਇਹ ਤਾਂ ਬਾਅਦ ਦੀ ਗੱਲ ਹੈ। ਲੇਕਿਨ ਉਸ ਤੋਂ ਪਹਿਲਾਂ ਜਿਹੜਾ ਘਮਾਸਾਨ ਮਚਿਆ ਉਸ ਨੂੰ ਲੈ ਕੇ ਰਿਪੋਰਟ ਦੇਖ ਲਓ। ਸਤਿ ਸ਼੍ਰੀ ਅਕਾਲ ਜੀ, ਜਿਵੇਂ ਤੁਹਾਨੂੰ ਪਤਾ ਕਿ ਦੇਸ਼ ਦੀ ਆਜ਼ਾਦੀ ਦੇ ਜਿਹੜੇ 75ਵਾਂ ਜਿਹੜਾ ਦਿਵਸ ਆ ਰਿਹਾ ਉਹਦੇ 'ਤੇ ਜਿਹੜੀ ਮਾਨਸਾ ਦੀ ਸਰਕਾਰ ਹੈ ਪੰਜਾਬ ਦੀ, ਉਹ 75 ਜਿਹੜੇ ਮੁਹੱਲਾ ਕਲੀਨਿਕ ਹੈ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਜਿਹੜੇ ਪੰਜਾਬ ਦੇ ਲੋਕਾਂ ਨੂੰ ਦੇਣ ਜਾ ਰਹੀ ਹੈ। ਪਰ ਪਿਛਲੇ ਕੁਝ ਦਿਨਾਂ ਤੋਂ ਵਿਰੋਧੀ ਪਾਰਟੀਆਂ ਵੱਲੋਂ ਬੜੇ ਹਲਕੀ ਕਿਸਮ ਦੀ ਰਾਜਨੀਤੀ ਹੋ ਰਹੀ ਹੈ। ਰੋਜ਼ ਬਿਆਨਬਾਜ਼ੀ ਆ ਰਹੀ ਹੈ ਕਿ ਜੀ ਇਹਨਾਂ ਨੇ ਤਾਂ ਜਿਹੜੇ ਪੁਰਾਣੇ ਸੁਵਿਧਾ ਕੇਂਦਰ ਪਏ ਸੀਗੇ ਉਹਨਾਂ ਵਿੱਚ ਜਿਹੜਾ ਇਹ ਮੁਹੱਲਾ ਕਲੀਨਿਕ ਆ ਖੋਲ੍ਹ ਰਹੇ ਆ। ਸੋ ਮੈਂ ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਵੀ ਕੋਈ ਵੀ ਜਿਹੜਾ ਸੁਵਿਧਾ ਕੇਂਦਰ ਜਿਹੜਾ ਚੱਲ ਰਿਹਾ ਕਿਸੇ ਨੂੰ ਜਿਹੜਾ ਬੰਦ ਨਹੀਂ ਕੀਤਾ ਗਿਆ। ਐਕਚੁਅਲ 'ਚ ਜਿਹੜੀ ਇਹ ਕਹਾਣੀ ਇਹ ਹੈ ਕਿ ਪਿਛਲੇ ਸਮੇਂ 'ਚ ਤਕਰੀਬਨ 1500 ਤੋਂ ਜ਼ਿਆਦਾ, ਤਕਰੀਬਨ 1600 ਜਿਹੜੇ ਸੁਵਿਧਾ ਕੇਂਦਰ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਬੰਦ ਪਏ ਆ। ਉਹਨਾਂ ਦੇ ਬੰਦ ਕਰਨ ਦਾ ਕਾਰਨ ਇਹ ਸੀਗਾ ਕਿਉਂਕਿ ਕੁਛ ਕੁ ਸੁਵਿਧਾ ਕੇਂਦਰ ਕਰੋੜਾਂ ਰੁਪਇਆ ਲਾ ਕੇ ਇੱਦਾਂ ਦੇ ਬਣਾ ਦਿੱਤੇ ਗਏ ਜਿੱਥੇ ਪੂਰੇ ਦਿਨ 'ਚ ਇੱਕ ਵੀ ਕਹਿ ਲਓ ਕੋਈ ਵਿਅਕਤੀ ਉੱਥੇ ਸੁਵਿਧਾ ਲੈਣ ਦੇ ਲਈ ਆਉਂਦਾ ਨਹੀਂ ਸੀ, ਜਿਹਦੇ ਕਰਕੇ ਉਹ ਸਰਕਾਰਾਂ ਨੇ ਪਿਛਲੀਆਂ ਨੇ ਬੰਦ ਕਰ ਦਿੱਤੇ। ਅਤੇ ਉਹਨਾਂ 'ਤੇ ਪੰਜਾਬ ਦੇ ਲੋਕਾਂ ਦਾ ਤਕਰੀਬਨ 414 ਕਰੋੜ ਰੁਪਇਆ ਉਹਨਾਂ ਸੁਵਿਧਾ ਕੇਂਦਰਾਂ 'ਤੇ ਲੱਗਿਆ। ਕਿਉਂਕਿ ਨਾ ਪਿਛਲੇ ਸਮੇਂ 'ਚ ਮੈਂ ਇਹ ਵਿਧਾਨ ਸਭਾ 'ਚ ਹੀ ਬੋਲਿਆ ਸੀ, ਇਕੱਲੇ ਸੁਵਿਧਾ ਕੇਂਦਰ 'ਤੇ ਨਹੀਂ, ਕੋਈ ਵੀ ਜਿਹੜਾ ਕੋਈ ਮੰਤਰੀ ਹੁੰਦਾ ਸੀਗਾ ਜ਼ਿਆਦਾਤਰ ਮੰਤਰੀ ਉਹਨਾਂ ਦਾ ਧਿਆਨ ਇੱਕੋ ਚੀਜ਼ 'ਤੇ ਹੁੰਦਾ ਸੀ ਵੀ ਕੋਈ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਵੱਧ ਤੋਂ ਵੱਧ ਬਣਾਇਆ ਜਾਵੇ। ਉਹਦਾ ਕਾਰਨ ਕੀ ਸੀਗਾ? ਕਿਉਂਕਿ ਉਹਦੇ 'ਚੋਂ ਫਿਰ ਕਮਿਸ਼ਨ ਆਉਂਦੇ ਸੀ, ਪੈਸਾ ਬਣਦਾ ਸੀ। ਮੈਂ ਵਿਧਾਨ ਸਭਾ 'ਚ ਬੋਲਿਆ ਸੀਗਾ ਕਿ ਮਾਲਪੁਰ ਜਿੱਥੇ ਜਿਹਨੂੰ ਫੁੱਟਬਾਲ ਦਾ ਮੱਕਾ ਕਿਹਾ ਜਾਂਦਾ, ਪਿਛਲੇ ਦਿਨ ਉੱਥੇ ਵਿਜ਼ਿਟ ਕੀਤਾ, ਉਹ ਸਾਰਾ ਗਰਾਊਂਡ ਸੁੱਕਾ ਪਿਆ। ਕਾਰਨ ਕਹਿੰਦੇ ਸੀ 60,000 ਰੁਪਈਆ ਇੱਥੇ ਮੋਟਰ ਦਾ ਬਿੱਲ ਹੈ, ਉਹ ਨਹੀਂ ਭਰਿਆ ਗਿਆ, ਜਿਹਦੇ ਕਰਕੇ ਮੋਟਰ ਬੰਦ ਹੈ, ਬਿਜਲੀ ਬੰਦ ਹੈ ਅਤੇ ਗਰਾਊਂਡ ਸੁੱਕ ਗਿਆ। ਅਤੇ ਦੂਜੇ ਪਾਸੇ ਉਹੀ ਗਰਾਊਂਡ ਦੇ ਵਿੱਚ 2.5 ਕਰੋੜ ਰੁਪਇਆ ਲੱਗ ਜਿਹੜੀ ਬਿਲਡਿੰਗ ਹੈ ਉਹ ਤਿਆਰ ਜਿਹੜੀ ਕੀਤੀ ਜਾ ਰਹੀ ਹੈ। ਇੱਕ ਪਾਸੇ 60,000 ਰੁਪਈਆ ਨੇ ਬਿਜਲੀ ਦੇ ਬਿੱਲ ਭਰਨ, ਦੂਜੇ ਪਾਸੇ ਬਿਲਡਿੰਗ ਦੇ 2.5 ਕਰੋੜ ਲੱਗ ਰਿਹਾ। ਕਾਰਨ ਕਿਉਂਕਿ ਉੱਥੋਂ ਪੈਸੇ ਬਣਦੇ ਆ, ਕਮਿਸ਼ਨ ਬਣਦੇ ਆ। ਆਈ ਬਿਨਾਂ ਕੋਈ ਸਰਵੇ ਕੀਤੇ ਸੈਂਕੜੇ ਹਜ਼ਾਰਾਂ 'ਚ ਜਿਹੜੇ ਸੁਵਿਧਾ ਕੇਂਦਰ ਬਣਾ ਦਿੱਤੇ ਗਏ ਜੋ ਪਿਛਲੇ 6-7 ਸਾਲ ਤੋਂ ਲਗਾਤਾਰ ਬੰਦ ਪਏ ਸੀ ਅਤੇ ਲੋਕਾਂ ਦੀਆਂ ਜਿਹੜੇ ਟੈਕਸ ਦਾ ਪੈਸਾ ਸੀ ਉਹਦੀ ਵੇਸਟੇਜ ਹੋ ਰਹੀ ਸੀ। ਆਹ ਤੁਸੀਂ ਬੜੀ ਜਗ੍ਹਾ 'ਤੇ ਤੁਹਾਡੇ ਪਿੰਡਾਂ 'ਚ ਹੀ ਬਣੇ ਹੋਣਗੇ, ਆਹ ਦੇਖੋ ਉਹ ਖੰਡਰ ਬਣਦੇ ਜਾਂਦੇ ਸੀ ਜਿਹੜੀਆਂ ਬਿਲਡਿੰਗਾਂ 'ਚ ਏਸੀ ਲੱਗੇ ਸੀ ਉਹਨਾਂ 'ਚ, ਆਹ ਜਿਹੜਾ ਫਰਨੀਚਰ ਹੈ ਇਹ ਲੱਗਿਆ ਸੀਗਾ, ਅਤੇ ਤਕਰੀਬਨ 25-25 ਲੱਖ ਰੁਪਇਆ ਹਰ ਇੱਕ ਜਿਹੜਾ ਸੁਵਿਧਾ ਕੇਂਦਰ 'ਤੇ ਉਹ ਲੱਗਿਆ ਸੀ। ਹੁਣ ਤੁਸੀਂ ਦੇਖੋ ਜੇ ਅਸੀਂ ਕਿਹਾ ਸੀ ਵੀ ਭਾਈ ਅਸੀਂ ਮੁਹੱਲਾ ਕਲੀਨਿਕ ਬਣਾਉਣੀ ਹੈ, ਜੇ ਅਸੀਂ ਆਹ ਜਿਹੜੀਆਂ ਲੋਕਾਂ ਦੇ ਪੈਸੇ ਨਾਲ ਬਣੀਆਂ ਬਿਲਡਿੰਗਾਂ ਖੰਡਰ ਹੋ ਰਹੀਆਂ ਨੇ, ਜੇ ਇਹਨਾਂ ਨੂੰ ਹੀ ਅਸੀਂ ਵਰਤ ਲਿਆ ਦੁਬਾਰਾ, ਇਹਦੇ 'ਚ ਕੀ ਗਲਤੀ ਕਰਤੀ ਪਈ, ਕੀ ਨੁਕਸਾਨ ਕਰਤਾ ਲੋਕਾਂ ਦਾ? ਹਾਂ, ਜੇ ਤਾਂ ਅਸੀਂ ਇਹਨਾਂ ਦੇ ਮੰਤਰੀਆਂ ਵਰਗੇ ਹੁੰਦੇ ਕਹਿੰਦੇ ਵੀ ਨਾ ਪੁਰਾਣੀ ਬਿਲਡਿੰਗ ਨਹੀਂ ਨਵੀਆਂ ਬਿਲਡਿੰਗਾਂ ਬਣਾਵਾਂਗੇ ਸਾਰੀਆਂ, ਅਤੇ ਨਵੀਆਂ ਕੋਈ ਅਸੀਂ ਕੋਈ ਜੇਬ 'ਚੋਂ ਬਣਾਉਣੀਆਂ ਸੀ? ਜਾਂ ਜਿਹੜੇ ਆਹ ਪਹਿਲਾਂ ਜਿਹੜੇ ਕੋਈ ਬਾਦਲ ਵਰਗ ਜਿਨ੍ਹਾਂ ਨੇ ਇਹ ਸੁਵਿਧਾ ਕੇਂਦਰ ਬਣਾਏ ਸੀ ਉਹਨਾਂ ਨੇ ਕਿਹੜਾ ਜੇਬ 'ਚੋਂ ਬਣਾਏ ਸੀ? ਕਰ ਤਾਂ ਲੋਕਾਂ ਦੇ ਸੀ ਨਾ, ਜੇ ਅਸੀਂ ਨਵੀਆਂ ਬਣਾਉਣ ਲੱਗ ਜਾਂਦੇ ਅਸੀਂ ਵੀ ਲੋਕਾਂ ਦੇ ਪੈਸੇ ਨਾਲ ਬਣਾਉਣੀਆਂ ਸੀ, ਕਿਉਂਕਿ ਸਾਡੀ ਨੀਅਤ 'ਚ ਖੋਟ ਨਹੀਂ,
ਸਾਨੂੰ ਕੋਈ ਲਾਲਚ ਨਹੀਂ ਭਾਈ ਅਸੀਂ ਨਵੀਆਂ ਬਿਲਡਿੰਗਾਂ ਚੋਂ ਕਮਿਸ਼ਨ ਲਵਾਂਗੇ। ਇਸੇ ਕਰਕੇ ਅਸੀਂ ਜਿਹੜੀਆਂ ਖੰਡਰ ਹੋ ਚੁੱਕੀਆਂ ਬਿਲਡਿੰਗਾਂ ਨੇ ਇਹਨਾਂ ਨੂੰ ਵਰਤ ਕੇ ਲੋਕਾਂ ਦੀ ਸਹੂਲਤ ਲਈ ਜਿਹੜਾ ਅਸੀਂ ਇਹ ਬਿਲਡਿੰਗਾਂ ਜਿਹੜੀਆਂ ਉਹ ਵਰਤ ਰਹੇ ਹਾਂ, ਜਿੱਥੇ ਲੋਕਾਂ ਦਾ ਇਲਾਜ ਵੀ ਹੋਊਗਾ, ਜਿੱਥੇ ਲੋਕਾਂ ਦੇ ਟੈਸਟ ਵੀ ਹੋਣਗੇ ਅਤੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਜਿਹੜੀ ਹੈ ਸਹੂਲਤ ਮਿਲੂ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ ਜੀ ਕਿ ਕਈ ਤਾਕਤਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ 'ਤੇ ਲੱਗੀਆਂ, ਉਹ ਉਹਨਾਂ ਦੀਆਂ ਸ਼ਕਲਾਂ ਭਾਵੇਂ ਲੱਗਣਗੀਆਂ ਉਹ ਅਕਾਲੀ ਦਲ ਦੇ ਹੈ, ਪਰ ਹੈ ਏਜੰਸੀਆਂ ਦੇ ਬੰਦੇ, ਹੈ ਵਿਰੋਧੀਆਂ ਦੇ। ਉਹਨਾਂ ਦਾ ਟਾਰਗੇਟ ਪੰਥੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ, ਸੋ ਉਹਨਾਂ ਤੋਂ ਸੁਚੇਤ ਹੋਣ ਦੀ ਉਹਨਾਂ ਨੇ ਗੱਲ ਕੀਤੀ ਹੈ। ਜਿਹੜਾ ਬਿਜਲੀ ਦਾ ਬਿੱਲ ਦਾ ਐਲਾਨ ਕੀਤਾ, ਸਭ ਤੋਂ ਵੱਡੀ ਧੋਖਾ ਉਹਨਾਂ ਨੇ ਕੀਤਾ। ਇਹਨਾਂ ਨੇ ਕੀ ਗਰੰਟੀ ਦਿੱਤੀ ਸੀ ਕਿ ਸਾਰਿਆਂ ਨੂੰ 600 ਯੂਨਿਟ 2 ਮਹੀਨੇ ਦੇ ਮਾਫ਼ ਕਰਨੇ, 400 ਯੂਨਿਟ ਤਾਂ ਅਸੀਂ ਮਾਫ਼ ਕਰਦੇ ਸੀ, ਬਾਕੀ ਨੇ 200 ਹੋਰ ਕਰਨੇ ਸੀ। ਹੁਣ ਇਹਨਾਂ ਨੇ ਜਾਣ ਕੇ ਸ਼ਰਤਾਂ ਲਾ ਦੀਆਂ, ਜਨਰਲ ਕੈਟੇਗਰੀ ਤੋਂ ਬਿਲਕੁਲ ਹੀ ਮਾਫ਼ ਬੰਦ ਕਰਤੀਆਂ, ਦੂਜਿਆਂ 'ਤੇ ਵੀ ਸ਼ਰਤਾਂ ਲਾ ਤੀਆਂ। ਦੇਖੋ ਆਮ ਆਦਮੀ ਪਾਰਟੀ ਵਾਲੀ ਕਹਿੰਦੇ ਕੁਛ ਹੈ ਅਤੇ ਕਰਦੇ ਕੁਛ ਹੈ, ਜੋ ਗਰੰਟੀਆਂ ਹਾਲੇ ਤੱਕ ਇੱਕ ਗਰੰਟੀ ਨਹੀਂ ਮਾਫ਼ ਕੀਤੀ। ਹੁਣ ਜਿਹੜਾ ਮੁਹੱਲਾ ਕਲੀਨਿਕ ਹੈ, ਨਵੇਂ ਮੁਹੱਲਾ ਕਲੀਨਿਕ ਬਣਾਉਣ ਦੀ ਬਜਾਏ ਜਿਹੜੇ ਮੈਂ ਸੇਵਾ ਕੇਂਦਰ ਬਣਾਏ ਸੀ ਆਪਣੇ ਪੰਜਾਬ ਦੇ ਵਿੱਚ, ਹਰ 4 ਪਿੰਡਾਂ ਬਾਅਦ ਸ਼ਹਿਰਾਂ ਵਿੱਚ ਸੇਵਾ ਕੇਂਦਰ ਬਣਾਏ, ਉਹਨਾਂ ਨੂੰ ਬੰਦ ਕਰਕੇ ਉਸੇ ਬਿਲਡਿੰਗ ਵਿੱਚ ਇਹਨਾਂ ਨੇ ਬਣਾਤਾ, ਆਮ ਆਦਮੀ ਨਾਂ ਲਾਤਾ, ਨਵਾਂ ਮੋੜ ਲਾਤਾ, ਨਵੀਂ ਚੀਜ਼ ਬਣਾਉਣ ਦੀ ਜਗ੍ਹਾ ਪੁਰਾਣੀਆਂ ਬੰਦ ਕਰੀ ਜਾਂਦੇ ਆ। ਇਸ ਕਰਕੇ ਲੋ ਪੰਜਾਬ ਦੀ ਜਨਤਾ ਜਾਣਦੀ ਹੈ ਕਿ ਆਹ ਧੋਖਾ ਚੱਲਣਾ ਨਹੀਂ, ਤੁਸੀਂ ਝੂਠੇ ਵਾਅਦੇ ਕਰਕੇ ਸਰਕਾਰ ਬਣਾ ਲਈ, ਜੈ ਜੀ ਹਾਲਾਤ ਬਣੀ ਹੈ ਇਹਨਾਂ ਦੀ। ਮੈਨੂੰ ਨਹੀਂ ਲੱਗਦਾ ਕਿ ਅਗਲੇ ਇਲੈਕਸ਼ਨ 'ਚ ਇਹਨਾਂ ਨੂੰ 92 ਚੋਂ ਇੱਕ ਵੀ ਸੀਟ 'ਤੇ ਨਹੀਂ ਜ਼ਮਾਨਤ ਜਪਚੂਗੀ, ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਸਿਵਲ ਹਸਪਤਾਲ ਦੇ ਹਾਲਾਤ ਬਹੁਤ ਮਾੜੇ ਨੇ, ਮੁਹੱਲਾ ਕਲੀਨਿਕ ਕਿੱਦਾਂ ਚੱਲਣਗੇ ਸਿਵਲ? ਮੈਂ ਉਹੀ ਕਹਿ ਰਿਹਾ, ਸਿਵਲ ਹਸਪਤਾਲਾਂ 'ਚ ਦਵਾਈਆਂ ਹੈ ਨਹੀਂ, ਡਾਕਟਰ ਹੈ ਨਹੀਂ, ਉੱਥੇ ਪੂਰੀ ਉੱਥੇ ਸਫਾਈ ਹੈ ਨਹੀਂ। ਆਹ ਇੱਕ ਟੈਂਪਰੀ ਡਰਾਮਾ ਕਰਦੇ ਆ। ਜੇ ਤੁਸੀਂ ਦਿੱਲੀ 'ਚ ਵੀ ਜਾ ਕੇ ਦੇਖੋ, ਪੂਰੀ ਦਿੱਲੀ ਵਿੱਚ ਉਹਨਾਂ ਨੇ ਕੋਈ 200 ਸੇਵਾ ਮੁਹੱਲਾ ਕਲੀਨਿਕ ਬਣਾਏ ਸੀ, ਪਰ ਉਹਨਾਂ 'ਚ ਹੁਣ 60 ਹੀ ਚੱਲ ਰਹੇ ਹੈ, ਬਾਕੀ ਖੰਡਰ ਹੋਏ ਪਏ ਹੈ। ਆਹ ਕਰਦੇ ਕੀ ਹੈ? ਦਿਖਾਉਣੇ ਵਾਸਤੇ, ਮੀਡੀਆ ਵਿੱਚ ਪ੍ਰੋਜੈਕਸ਼ਨ ਕਰਨ ਵਾਸਤੇ। ਹੁਣ ਉਹ ਇੱਕ ਚੀਜ਼ ਬਣਾਉਂਦੇ ਆ, ਫਿਰ ਉਹ ਕਰੋੜਾਂ ਰੁਪਏ ਖਰਚਦੇ ਆ ਉਹਨੂੰ ਦੱਸਣ ਵਾਸਤੇ। ਹੁਣ ਪਿੱਛੇ ਜੇ ਅਖਬਾਰ 'ਚ ਆਇਆ ਸੀ ਕਿ ਇਹਨਾਂ ਨੇ ਜਿਹੜੀ ਗੱਡੀਆਂ ਦੀ ਰਜਿਸਟਰੀ ਹੈ, ਰਜਿਸਟਰੇਸ਼ਨ ਹੈ ਜਾਂ ਨੰਬਰ ਲੈਣਾ, ਉਹ ਡੀਲਰਾਂ ਨੂੰ ਪਾਵਰ ਦਿੱਤੀ ਹੈ। ਉਹ ਕੰਮ ਮੈਂ 7 ਸਾਲ ਪਹਿਲੇ ਕਰਕੇ ਗਿਆ ਸੀ, ਪਿਛਲੇ 7 ਸਾਲ ਨੂੰ ਚੱਲ ਰਿਹਾ, ਫਿਰ ਤੋਂ ਝੂਠ ਬੋਲਣ ਲੱਗ ਗਈ ਕਿ ਹੁਣ ਅਸੀਂ ਸ਼ੁਰੂ ਕੀਤਾ। ਅਤੇ ਉਹਦਾ ਇਸ਼ਤਿਹਾਰ ਦੇਖ ਕੇ ਸਾਰੇ ਹਿੰਦੁਸਤਾਨ ਇਸ਼ਤਿਹਾਰ ਦਿੱਤੇ, ਅਤੇ ਤਕਰੀਬਨ ਮਤਲਬ 20-25 ਕਰੋੜ ਖਰਚਿਆ। ਇਸ ਕਰਕੇ ਆ ਝੂਠ ਦੇ ਸਹਾਰੇ 'ਤੇ ਆ ਆਪਣੀ ਪ੍ਰੋਜੈਕਸ਼ਨ ਕਰ ਰਿਹਾ, ਪਰ ਝੂਠ ਝੂਠ ਹੀ ਰਹਿਣਾ। ਅਤੇ ਅੱਜ ਪੰਜਾਬ ਵਿੱਚ ਮੁੱਖ ਮੰਤਰੀ ਦਾ ਰਾਘਵ ਚੱਡਾ, ਜਿਹੜਾ ਜਿਹਦਾ ਕੋਈ ਪੰਜਾਬ ਨਾਲ ਲਗਾ ਨਹੀਂ, ਇੱਥੇ ਇਕੱਲਾ ਲੁੱਟਣ ਆਇਆ। ਅਤੇ ਮੈਂ ਕਹਿ ਸਕਦਾ ਜੇ ਜੇ ਘਪਲੇ ਕਰ ਰਹੇ ਹੈ, ਜਲਦੀ ਤੁਹਾਡੇ ਖੁਲਾਸਾ ਕਰਾਂਗੇ ਕਿੰਨੇ ਵੱਡੇ ਵੱਡੇ ਘਪਲੇ ਕਰ ਰਹੇ। ਦੇਖੋ ਪੰਜਾਬ ਦੀ ਸਰਕਾਰ ਜਦੋਂ ਤੋਂ ਇਹ ਪਹੁੰਚ ਪੰਜਾਬ 'ਚ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਲਗਾਤਾਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹ ਕੰਮ ਕਰ ਰਹੇ ਨੇ। ਔਰ ਹੁਣ ਮੁਹੱਲਾ ਕਲੀਨਿਕ ਦੇ ਨਾਮ 'ਤੇ ਇਹਨਾਂ ਨੇ ਜਿਹੜਾ ਸ਼ੋਸ਼ਾ ਛੱਡਿਆ, ਉਹ ਕੇਵਲ ਲੀਪਾ ਪੋਤੀ ਕਰਨ ਤੋਂ ਇਲਾਵਾ ਹੋਰ ਕੋਈ ਉਹਦੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਹੈਗਾ। ਸਾਡੀ ਸਰਕਾਰ ਸਮੇਂ ਜਦੋਂ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਿਹੜੇ ਸੁਵਿਧਾ ਸੈਂਟਰ ਬਣਾਏ ਸੀ ਅਸੀਂ, ਉਹ ਸੁਵਿਧਾ ਸੈਂਟਰਾਂ ਨੂੰ ਹੀ ਇਹਨਾਂ ਨੇ ਰੰਗ ਰੁੰਗ ਕਰਕੇ ਉਹਨੂੰ ਮੁਹੱਲਾ ਕਲੀਨਿਕਾਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਹੈ ਕਿ ਜਿਹੜਾ 75 ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਕਰ ਰਹੇ ਨੇ, ਉਹਦੇ ਵਿੱਚ ਬਹੁਤਾਤ ਜਿਹੜੇ ਨੇ ਉਹ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਦਿਖਾਏ ਜਾ ਰਹੇ ਨੇ। ਸੋ ਮੈਂ ਸਮਝ ਰਿਹਾ ਕਿ ਇਹ ਕੇਵਲ ਇੱਕ ਫਿਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਹੈਗਾ। ਔਰ ਇੰਨਾ ਹੀ ਨਹੀਂ, ਇਸ ਪੰਜਾਬ ਦੀ ਸਰਕਾਰ ਨੇ ਜਿਹੜੀ ਬਣੀ ਨੂੰ ਅਜੇ 4 ਮਹੀਨੇ ਹੋਏ ਹੈ, 10,000 ਕਰੋੜ ਦੇ ਕਰੀਬ ਕਰੀਬ ਇਹ ਸਰਕਾਰ ਜਿਹੜੀ ਆ ਕਰਜ਼ਾ ਲੈ ਚੁੱਕੀ ਹੈ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਸਰਕਾਰ ਪੰਜਾਬ ਨੂੰ ਲਿਜਾਣਾ ਕਿੱਧਰ ਨੂੰ ਚਾਹੁੰਦੀ ਹੈ। ਇੱਕ ਤਾਂ ਪੰਜਾਬ ਨੂੰ ਪਹਿਲਾਂ ਨਾਲੋਂ ਜਿਹੜਾ ਕਰਜ਼ਾ ਦਾ ਰੌਲਾ ਪਾਉਂਦੇ ਸੀ, ਇਹਨਾਂ ਨੇ ਕਰਜ਼ਾ ਹੀ ਕਰਤਾ। ਔਰ ਦੂਸਰਾ, ਜਿੰਨੇ ਵੀ ਇਹ ਕੰਮ ਕਰ ਰਹੇ ਨੇ ਉਹਨਾਂ ਦੀ ਸਹੂਲਤਾਂ ਆਮ ਲੋਕਾਂ ਤੱਕ ਬਿਲਕੁਲ ਨਹੀਂ ਪਹੁੰਚ ਰਹੀਆਂ, ਕੇਵਲ ਅਖਬਾਰਾਂ ਦੇ ਵਿੱਚ, ਕੇਵਲ ਐਡਵਰਟਾਈਜ਼ਮੈਂਟ ਦੇ ਵਿੱਚ ਹੀ ਨਜ਼ਰ ਆਉਂਦੀਆਂ ਹੈਗੀਆਂ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿਹੜੇ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਪੰਜਾਬੀਆਂ ਨਾਲ ਵਾਅਦੇ ਕੀਤੇ ਸੀ, ਉਹਨੂੰ ਪੂਰਾ ਕਰਨ ਦਾ ਕੰਮ ਕਰੇ। ਔਰ
लीपा पोती और अखबारों की एडवरटाइजमेंट तो बाज आ गए। कैमरामैन मनजीत दे नाल मैच शांक पंजाब टुडे मोहाली। आम आदमी पार्टी की सरकार दे वल्लों 15 अगस्त को तकरीबन 75 मोहल्ला क्लीनिक जिहड़े कि आ पंजाब दे वासियां नूं जिहड़ा कि आ सौंप दित्ते जाणगे। तुसीं तस्वीरां राही वेख सकदे हो। इस समय असीं मौजूद हाँ मोहाली दे सैक्टर 5 फेस दे विच, जिथे कि तुसीं तस्वीरां राही देख सकदे हो कि जिहड़ा मोहल्ला क्लीनिक है, आम आदमी क्लीनिक जिहड़ा कि आ, इहदी 15 अगस्त नूं जिहड़ा कि आ लोकां नूं इहनां नूं सौंप दित्ता जाएगा। लेकिन विरोधियां दे वल्लों जिहड़ा कि आ हुणी तों ही सवाल चुकणे शुरू कर दित्ते गए हैं। जिहड़े अकाली सरकार दा कहिणा कि साडे समें दे उत्ते ये जिहड़ियां बिल्डिंगां हुण इन्हां ने आम आदमी क्लीनिक दे विच बदल दित्तियां है, साढ़े समय दे विच इह सुविधा केंद्र हुंदे सीगे ते इन्हां ने इहदे विच कोई नवां मॉडल नहीं लैके साढ़े मॉडलों ही अपडेट करके क्लीनिक बना दिता गया। लेकिन दूजे पासे सीएम भगवंत मान का कहना कि यह जिहड़ा कि अमेरिकन मॉडल जिहड़ा कि असी तैयार किया लोगों के लिए, लेकिन मोहल्ला क्लीनिक खुलन तो पहला ही जिहड़ा कि यह सवालों के घिरिया जा चुका है। कैमरामैन मनजीत दे नाल मैच शांक पंजाब टुडे मोहाली। बिल्कुल, तो तुसी देखी रिपोर्ट कि किवें कि जिहड़ा है वख वख राजनीतिक पार्टियां सवाल चुक रही है आम आदमी पार्टी दे मोहल्ला क्लीनिक नूं लैके, जिथे कि सवाल ये चुके जा रहे ने कि बार बार कि अकाली दल ते श्रोमणी अकाली दल ते बीजेपी जी सरकार सीगी उस वेले सेवा केंद्र सुविधा केंद्र बनाए सीगे ते उन्हां सुविधा केंद्रां दा सिर्फ नाम चेंज किया गया है ते उन्हां नूं कहा गया है कि ये आम आदमी क्लीनिक है। दूजे पासे ये भी कहा आम आदमी पार्टी दे जिहड़े आगू ने उन्होंने कहा कि ये जिहड़े सेवा केंद्र है, ये जिहड़े सुविधा केंद्र है, ये जिहड़े खंडर बन चुके सी इन्हां नूं रिवाइव किया गया, इन्हां नूं जिहड़ा है दोबारा तो रीकंस्ट्रक्ट करके आम आदमी पार्टी ने जिहड़ा मोहल्ला क्लीनिक बनाया ता जो जिहड़ा है होर बिल्डिंग्स होर खर्चा ना करना पए ते उत्थे ही जिहड़ा है लोकां नूं सुविधावां मिल सके। उन्होंने कहा कि मैं आप खुद विधानसभा दे विच सवाल चुके सी। इस तों इलावा सुखबीर सिंह बादल ने तुहानूं पहले दस्सिया कि उन्होंने कहा कि साढ़े सुविधा केंद्रां नूं जिहड़ा है बनाया गया है, नाम सिर्फ चेंज किया गया है। तो इस तों इलावा एक वड्डा सवाल बीजेपी ने चुकिया है कि 10,000 करोड़ का खर्चा सरकार ले चुके जब तो सत्ता दे विच आई है, 4 महीने दी जिहड़ी सरकार आई है तद तक हुण तक जिहड़ा कर्जे दे विच सरकार डुब चुकी है, उस तो पहले भी पंजाब दे उत्ते काफ़ी ज़्यादा कर्जा है। तो गल का बात करते साडे नाल साडे सहयोगी राजेंद्र जुड़े ने। राजेंद्र, सवाल चुके जा रहे ने मोहल्ला क्लीनिक नूं लैके, 15 अगस्त नूं लोकां नूं समर्पित किए जाणगे, उत्थे दी गल करिए। मोहाली दा एक सेवा केंद्र असी देखिया कि जिथे कि खुद मुख्यमंत्री गए सी, उन्होंने कहा कि अमेरिका ये मॉडल मंग रहा है, अमेरिका मंग रहा है कि मोहल्ला क्लीनिक का मॉडल सानू दो। पिंडां दे विच जिथे कि मोहल्ला क्लीनिक बन रहे हैं उत्थे दे की हालात ने? ਜਿਹੜਾ ਜੇ ਗੱਲ ਕੀਤੀ ਜਾਵੇ ਜਿਵੇਂ ਕਿ ਆਮ ਆਦਮੀ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਇਹ ਮਾਡਲ ਹੈਗਾ ਅਮਰੀਕਾ ਦਾ ਮਾਡਲ ਹੈ ਜੀ, ਅਮਰੀਕਾ ਦਾ ਮਾਡਲ ਹੁਣ ਬਣਿਆ ਹੈ ਕਿ ਇਹ 2016 ਦਾ ਬਣਿਆ ਹੈ? ਕਿਉਂਕਿ ਜਿਹੜੇ ਕਲੀਨਿਕ ਬਣਾਏ ਜਿਹਨਾਂ ਨੂੰ ਮੋਡੀਫਾਈ ਕੀਤਾ ਗਿਆ ਹੈ, ਇਹ ਤਾਂ ਅਕਾਲੀ ਸਰਕਾਰ ਨੇ ਜਿਹੜੇ ਸੇਵਾ ਕੇਂਦਰ ਖੋਲੇ ਸੀ। ਮੈਂ ਕਿਤੇ ਨਾ ਕਿਤੇ ਭਗਵੰਤ ਮਾਨ ਜੀ ਮੰਨਦੇ ਨੇ ਵੀ ਇਹ ਜਿਹੜੇ ਅਮਰੀਕਾ ਦਾ ਮਾਡਲ ਜਿਹੜਾ 2016 ਤੋਂ ਚੱਲਦਾ ਆ ਰਿਹਾ, ਪਰ ਹੁਣ ਕਿਤੇ ਨਾ ਕਿਤੇ ਜੇ ਗੱਲ ਕਰੀਏ ਕਿ ਪਬਲਿਕ ਦੇ ਵਿੱਚ ਆਮ ਜਨਤਾ ਲੋਕਾਂ ਦੇ ਵਿੱਚ ਇੱਕ ਰੋਸ ਆ ਵੀ ਜਿਹੜੇ ਸੇਵਾ ਕੇਂਦਰ ਖੋਲੇ ਗਏ ਸੀ, ਜਿਹੜੀ ਸੇਵਾਵਾਂ ਜਿਹੜੀਆਂ ਜਾ ਰਹੀਆਂ ਸੀ ਉਹਨਾਂ ਨੂੰ ਬੰਦ ਕਰਕੇ ਜਿਹੜਾ ਇੱਕ ਮਹੱਲਾ ਕਲੀਨਿਕ ਜਿਹੜਾ ਆਮ ਆਦਮੀ ਕਲੀਨਿਕ ਦਾ ਨਾਮ ਰੱਖਿਆ ਗਿਆ, ਇੱਕ ਤੇ ਇੱਕ ਆਮ ਆਦਮੀ ਕਲੀਨਿਕ ਨਹੀਂ ਰੱਖਣਾ ਚਾਹੀਦਾ, ਮਹੱਲਾ ਕਲੀਨਿਕ ਹੀ ਚੱਲਦਾ ਤਾਂ ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਰਟੀ ਦੇ ਨਾਮ ਦੇ ਉੱਤੇ ਕਲੀਨਿਕ ਦਾ ਨਾਮ ਰੱਖਿਆ ਗਿਆ। ਜੇ ਦੂਸਰੇ ਪਾਸੇ ਗੱਲ ਕੀਤੀ ਕਿ ਜਿੱਦਾਂ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਹੈ, ਡਾਕਟਰ ਤਾਂ ਪਹਿਲੇ ਉੱਥੇ ਪੂਰੇ ਨਹੀਂ ਹੈਗੇ, ਮਹੱਲਾ ਕਲੀਨਿਕ ਦੇ ਵਿੱਚ ਡਾਕਟਰ ਕਿੱਥੋਂ ਭਰਤੀ ਤਾਂ ਨਵੀਂ ਕੀਤੀ ਨਹੀਂ ਜਾ ਰਹੀ, ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਕਮੀ ਹੈ, ਜਿਹੜੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਉੱਥੇ ਡਾਕਟਰਾਂ ਦੀ ਕਮੀ ਹੈ, ਇਹਨਾਂ ਜਿਹੜੇ ਮੁਹੱਲਾ ਕਲੀਨਿਕ ਜਿਹੜੇ ਬਣਾ ਰਹੇ ਆ ਉੱਥੇ ਡਾਕਟਰ ਕਿੱਥੋਂ ਲੈ ਕੇ ਆਉਣਗੇ ਡਾਕਟਰ, ਇਹ ਜਿਹੜਾ ਵੱਡਾ ਸਵਾਲ ਹੈ ਪੂਰਾ। पर यह भी कहा जा रहा है कि मोहल्ला क्लीनिक्स के जोड़े आम आदमी क्लीनिक है उन्होंने लिए जोड़ा रजिस्ट्रेशन काफ़ी डॉक्टर्स कर चुके ने कि उत्थे वो डॉक्टर लगना चाहते, लेकिन दूजी गल ए भी है कि ये जोड़े सुविधा केंद्र सीगे पहले हूँ आम आदमी पार्टी ने इन्हों मोहल्ला क्लीनिक बना दिता है, एक पासे दस रहे हैं कि असी उन्होंने जोड़ा रीकंसट्रक्ट कर रहे हैं, उन्होंने ठीक करके जोड़ा आम आदमी पार्टी का क्लीनिक बना रहे, एक पासे ये कहा जा रहा है कि जोड़े सुविधा केंद्र से जोड़े सेवा केंद्र से उन्होंने हालत बहुत खराब सीगी, क्योंकि सोशल मीडिया पे कई पिक्चर्स भी दिखाई गई जिथे दिखाया गया कि सेवा केंद्रा दे बाहर जड़ा है गोबर पिया है या फिर उत्थे कूड़ा पिया है, इन्हां चीज़ां नूं किस तरीके दे नाल देखदे हो? क्योंकि मोहाली दे विच एक तस्वीर असी देखी है, लेकिन दूजे पासे होशियारपुर की गल करिए या फिर होर कई थावां दी होर जिलियां दी गल कीती जावे उत्थे भी मोहल्ला क्लीनिक बन रहे हैं, उत्थे दे की हालात ने? कि इसी तरीके दे नाल ओह भी बनाए गए? ਪੂਜਾ ਜੀ ਗੱਲ ਕਰੀਏ ਜੇ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਜਿਹੜੇ ਸੇਵਾ ਕੇਂਦਰ ਪਹਿਲੇ ਸੀਗੇ, ਸੇਵਾ ਕੇਂਦਰਾਂ ਨੂੰ ਜਿਹੜੇ ਚਲਾਉਣ ਦੇ ਇਹਨਾਂ ਨੇ ਪਹਿਲੇ ਅਕਾਲੀ ਸਰਕਾਰ ਨੇ ਚਲਾਏ ਸੀ, ਵਿੱਚ ਕਾਂਗਰਸ ਨੇ ਸਰਕਾਰ ਆ ਗਈ, 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਫਿਰ ਕੁਝ ਮੁਹੱਲਾ ਕਲੀਨਿਕ ਜਿਹੜੇ
सेवा केंद्र से बंद कर दिए गए, क्योंकि उन्होंने देखो एक तो देखो जी उसे 50,000 तो करीब बेरोजगारों को रोजगार मिलिया जी एवं ही चलते रहते, पर कि ना कि सरकार का पैसा जो पब्लिक का पैसा से वेस्ट किया गया। हूँ आम आदमी पार्टी देख रही है मतलब कि इन्होंने असं मॉडिफाई करके मोहल्ला क्लीनिक ला के उन्होंने लोगों को सेवावान दिखाई जाए, पर पूजा मैं कितने ना कि देख कहना चाहता हाँ जिड़िया डिस्पेंसरिया आया पिंड डिस्पेंसरिया मॉडिफाई क्यों नहीं किया जा रहा, क्यों मोहल्ला क्लीनिक क्यों बनाए जा रहे हैं, क्योंकि जो पैसा आया जो जो पब्लिक का पैसा आया पब्लिक के पैसे का दुरुपयोग नहीं किया जाना चाहिए। हाँ मैं कितने ना कि मानता है सेवा केंद्र है कितने बंद पे ने उसे बीजावान ने आजाद ने जिदा तुम क्या भी गोबर पिया हुआ है धा फूस पिया हुआ है उन्होंने सफाई करा कर जाए उन्हें सफाई करके उन्होंने ही सेवा केंद्र लोगों सेवा केंद्र वालों सौंपया जाना चाहिए है, क्योंकि जेडे लोग खतरा होंगे ने शहर के आना पैदा है काम कराने अपने लिए जेडे कोई दस्तावेज बनाने आने शहर के जाना पैदा शहर के बहुत बड़िया बड़िया लाइन लगे हुई हैं। आम आदमी बिलकुल राजेंद्र एक होर सवाल, क्योंकि पंजाब दे विच एक बार फिर तो कोविड ने दस्तक दी है, इस तो इलावा जेडे मंकी पॉक्स के केसिस भी जेड़ा है देश भर दे विच सामने आ रहे, हालांकि फिलहाल पंजाब दे विच कोई जेड़ा है अजिहा मामला सामने नहीं आया। सेहत सुविधावां नूं लैके पंजाब पहला ही जेड़ा है बेहद ही कहीए तो निचले स्तर पर जा रहा है, क्योंकि इतने डॉक्टर्स की कमी दसी जाती है, इस तो इलावा जो डॉक्टर्स होंगे भी वो अद्धे तो ज़्यादा टाइम धरने के रहा, उन्होंने सैलरीज़ को लैके और सुविधावान लैके सिविल होस्पिटल की कमी नज़र आती है, तो इस अलावा वड्डे हॉस्पिटल्स बहुत ज़्यादा घट ने, तो आम आदमी क्लीनिक दे विच की सुविधावां देन दी गल जिहड़ी सरकार ने कीती है, तो जिहड़े उत्थे डॉक्टर्स होणगे किहड़ी की उन्हां नूं सिर्फ पहली ट्रीटमेंट दिती जाएगी या कोई वड्डी बीमारी का इलाज भी वह कर सकते हैं? पूजा ये तो आने वाला समा ही दसेगा कि डॉक्टर उत्थे किस लैवल दे हुंदे MBBS हुंदे कि आर्म कि डॉक्टर उत्थे लाए जांदे मोहल्ला क्लीनिक दे विच, क्योंकि ये देखने वाले होगी कि जी सेवावान आ सेहत सेवावान के नाल खिलवाड़ नहीं होना चाहिए, कोई ट्रेन ट्रेन किए हुए जो ट्रेन डॉक्टर ने पढ़े लिखे वधिया डॉक्टर ने जिहड़े जिन्हां दी मतलब कि मोहल्ला क्लीनिक संभाल सकते, की हो सकता है कि एमरजेंसी उत्थे केस आवे तो मोहल्ला क्लीनिक की करूगा जो उन्होंने कोल सेवावान नहीं होणगियां। पूजा देखने वाली गल आ जे मोहल्ला क्लीनिक खुल रहे उन्होंने डिस्पेंसरिया के जाके देखो जिथे मेडिसन नहीं मिल रही, पंजाब दे विच बहुत सारिया डिस्पेंसरिया ने जी सरकारी डिस्पेंसरिया जिथे मेडिसन एक पैरासीटामोल की गोली तक नहीं उपलब्ध हैगी, वो करवाओ पहले तो मोहल्ला बाद की गल आ, पहले जिहड़ियां चल रही सेवावान उन्होंने देखो तुसीं ते मोहल्ला क्लीनिक बनाने की बाद जे कह रहे हैं दिल्ली मॉडल देते अमेरिकन मॉडल देते बनावांगे, नहीं अजे तक समा नहीं है, जिहड़ा पंजाब नूं देखो पंजाब की जवानी नूं संभालो पंजाब नूं संभालो, ये जिहड़ियां जिहड़ियां पार्टी वाइज नूं परे छड्ड के एक बारी पंजाब नूं गोद लाओ पंजाब नूं चंगी तरह सारो ना कि किसी होर दे सारे छड्डियो जी। पूजा ते मेरा सवाल ये भी सीगा कि सेहत सुविधावां पंजाब दे विच इस वेले किस तरह ते है? जे सेहत सेवावां की देखा जाए तो सरकारी हॉस्पिटलों के डॉक्टर नहीं है, जो डॉक्टर है वह आए दिन कि ना कि हड़ताल से बैठे हुए उन्होंने अपन मजबूरिया ने कोई किसी की तनखाह का चक्कर है किसी की पोस्टिंग योजना चक्कर आए दिन नित खबर चैनल उत्ते चल दिया डॉक्टर ने हड़ताल करती है नर्सा ने हड़ताल करती है फोर्थ क्लास ने हड़ताल करती योजना सेहत सेवावान तुम देख सकते हो कि पंजाब हो सकती ने हॉस्पिटलों के डॉक्टर की बहुत ज्यादा कमी है, कमी होने के बावजूद भी सरकार के अगे जी एक देखा जाए तो मतलब कि एक जड़िया इन्होंने लैके अपन हड़तालों के उ बैठ जाते हैं, प्रवाह तो पहले भी नहीं मरीजों की की जाती, सब तो पहले तो चाहिए सेहत सुविधा और एक पढ़ाई एजुकेशन दो चीज चाहता है, सेहत सुविधा तो एक एजुकेशन जो पढ़िया लिखा बच्चा होगा तो उन्होंने अगे जाके अपना वो एक जो उज्जवल कर सकेगा, एक सेहत तंदुरुस्त होगी तो ही अपना भविष्य के लिए वो लड़ सकता है जी। अच्छा असी एक चीज़ होर भी देखी सी कि दिल्ली दे मोहल्ला क्लीनिक्स की अक्सर गल की जाती सी चोणों तो पहला भी तो चोणों तो बाद भी कहा जा रहा है कि उही मॉडल असी पंजाब दे विच अप्लाई करना है, लेकिन सवाल भी चुके गए सी क्योंकि दिल्ली दे जिहड़े मोहल्ला क्लीनिक है उत्थे दी हालत भी दिखाई गई सी, तुसी आप खुद प्रेस कॉन्फ्रेंसिस कवर की होनी तो विरोधी दसदे सी कि आखिर उत्थे की हालात ने मोहल्ला क्लीनिक्स दे, उत्थे डॉक्टर नहीं है उत्थे जिहड़े है बिल्डिंग्स बहुत ज़्यादा जर्जर हो चुकी है यानी कि बहुत ज़्यादा खंडर बन चुके उत्थे ते डॉक्टर्स ना होने कारण
ਕਰਨ, ਲੋਕੀ ਕਿੱਥੋਂ ਦਵਾਈਆਂ ਲੈਣ, ਕਿੱਥੋਂ ਜਿਹੜਾ ਮੈਡੀਸਿਨਸ ਲੈ ਕੇ ਆਣਗੇ, ਕਿੱਥੋਂ ਆਪਣਾ ਇਲਾਜ ਕਰਾਣਗੇ, ਉਹ ਸਿਰਫ ਇੱਕ ਦਿਖਾਵੇ ਵਾਸਤੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀ। ਹੁਣ ਉਹੀ ਮਾਡਲ ਪੰਜਾਬ ਦੇ ਵਿੱਚ ਅਪਲਾਈ ਕੀਤਾ ਜਾ ਰਿਹਾ, ਹਾਲਾਂਕਿ ਨਾਮ ਇੱਥੇ ਆਮ ਆਦਮੀ ਕਲੀਨਿਕ ਦਿੱਤਾ ਜਾ ਰਿਹਾ ਅਤੇ ਨਾਮ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਠੀਕ ਹੈ, ਜੇ ਗੱਲ ਕੀਤੀ ਜਾਵੇ ਵੀ ਦਿੱਲੀ ਦੇ ਵਿੱਚ ਜਿਹੜੇ ਆ ਇਹ ਮੁਹੱਲਾ ਕਲੀਨਿਕ 200 ਦੇ ਕਰੀਬ ਖੋਲ੍ਹੇ ਗਏ ਸੀ, ਪਰ ਅੱਜ ਸਭ ਬੰਦ ਪਏ ਨੇ। ਇੱਕ ਸੱਤ ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਉੱਥੇ ਜਿਹੜੇ ਸੇਵਾਵਾਂ ਦੇ ਰਹੇ ਨੇ ਉਹ ਵੀ ਖੰਡ, ਕਾਫੀ ਉਹਦੇ ਵਿੱਚ ਜਿਹੜੇ ਡਾਕਟਰ ਨਹੀਂ ਮਿਲਦੇ, ਡਾਕਟਰਾਂ ਦੀ ਕਮੀ ਦੇ ਕਰਕੇ ਬੰਦ ਕੀਤੇ ਗਏ ਨੇ। ਤੇ ਜੇ ਇਹੋ ਜਿਹਾ ਮਾਡਲ ਪੰਜਾਬ ਦੇ ਵਿੱਚ ਲਿਆਉਣਾ, ਫਿਰ ਲਿਆਉਣ ਦੀ ਜ਼ਰੂਰਤ ਕੀ ਆ? ਜੇ ਆ ਲਿਆ ਕੇ ਜਿਵੇਂ ਦਿੱਲੀ ਦੀ ਤਰਜ਼ ਦੇ ਉੱਤੇ ਇਹ ਆ ਕੇ ਫਿਰ ਲਿਆ ਕੇ ਖੋਲ ਕੇ ਬੰਦ ਕੀਤੇ ਜਾਣਗੇ ਤੇ ਫਿਰ ਪੈਸਾ ਵੇਸਟ ਕਰਨ ਦੀ ਕੀ ਜ਼ਰੂਰਤ ਹੈ ਪੂਜਾ ਜੀ? ਬਿਲਕੁਲ ਰਾਜਿੰਦਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਅਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਸੀਗੇ। ਅਤੇ ਬੇਹੱਦ ਅਹਿਮ ਮੁੱਦਾ, ਆਮ ਆਦਮੀ ਕਲੀਨਿਕ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸਿਹਤ ਅਤੇ ਸਿੱਖਿਆ ਦੇ ਮਾਡਲ ਨੂੰ ਲੈ ਕੇ, ਸਿੱਖਿਆ ਦਾ ਮਾਡਲ ਹਾਲੇ ਆਉਣਾ ਬਾਕੀ ਹੈ, ਲੇਕਿਨ ਸਿਹਤ ਦੀ ਮਾਡਲ ਦੀ ਗੱਲ ਕੀਤੀ ਜਾਏ ਤਾਂ ਆਮ ਆਦਮੀ ਕਲੀਨਿਕ ਇੱਕ ਵੱਡੀ ਜਿਹੜੀ ਹੈ ਉਹਨਾਂ ਦੇ ਲਈ ਇੱਕ ਜਿਹੜਾ ਇੱਕ ਉਹਨਾਂ ਦੇ ਲਈ, ਕਿਉਂਕਿ ਸਿਹਤ ਨੂੰ ਲੈ ਕੇ ਜਦ ਸੱਤਾ ਦੇ ਵਿੱਚ ਆਉਂਦੇ ਹਨ ਤਾਂ ਉਹਨਾਂ ਦੇ ਲਈ ਬੇਹੱਦ ਅਹਿਮ ਹੋ ਜਾਂਦਾ ਉਸ ਮਿਆਨ ਨੂੰ ਪੂਰਾ ਕਰਨਾ, ਉਸ ਜਿਹੜਾ ਟਾਰਗੇਟ ਕਹੀਏ ਜਾਂ ਉਹਨਾਂ ਦੀ ਇੱਕ ਅਚੀਵਮੈਂਟ ਕਹੀਏ ਉਸ ਨੂੰ ਪੂਰਾ ਕਰਨਾ। 75 ਮੁਹੱਲਾ ਕਲੀਨਿਕ ਖੋਲ੍ਹਣ ਦੀ ਜਿਹੜੀ ਗੱਲ ਕੀਤੀ ਗਈ, ਸਮਰਪਿਤ ਕੀਤੇ ਜਾਣਗੇ, ਸਰਕਾਰ ਜਿਹੜੀ ਸਮਰਪਿਤ ਕਰੇਗੀ ਪੰਜਾਬ ਦੇ ਲੋਕਾਂ ਨੂੰ, ਲੇਕਿਨ 13,000 ਪਿੰਡਾਂ ਦੀ ਗੱਲ ਕੀਤੀ ਗਈ ਅਤੇ 13,000 ਪਿੰਡਾਂ ਦੇ ਵਿੱਚ ਸਿਰਫ 75 ਮੁਹੱਲਾ ਕਲੀਨਿਕ ਖੋਲ੍ਹ ਜਾਣਗੇ ਅਤੇ ਇਸ ਤੋਂ ਲੋਕਾਂ ਨੂੰ ਕਿੱਦਾਂ ਫਾਇਦਾ ਹੋਏਗਾ, ਸਰਕਾਰ ਜਿਹੜਾ ਓਪੋਜੀਸ਼ਨ ਨੇ ਚੁੱਕਿਆ ਸੀ। ਅਤੇ ਇਸ ਤੋਂ ਇਲਾਵਾ ਲਗਾਤਾਰ ਸਰਕਾਰ ਦੇ ਘੇਰੇ ਦੇ ਵਿੱਚ, ਹਾਲਾਂਕਿ ਅਮਿਤ ਹੇਅਰ ਕੈਬਨਿਟ ਮੰਤਰੀ ਕਹਿੰਦੇ ਨੇ ਕਿ ਇਹ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਸੇਵਾ ਕੇਂਦਰ ਜਿਹੜੇ ਕਿ ਜਰਜਰ ਹਾਲਤ ਦੇ ਵਿੱਚ ਸੀਗੇ, ਜਿਹੜੀ ਬਿਲਡਿੰਗਸ ਇਸਤੇਮਾਲ ਨਹੀਂ ਹੋ ਰਹੀ ਸੀ ਅਤੇ ਉਹਨਾਂ ਦੇ ਉੱਤੇ 25 ਲੱਖ ਰੁਪਏ ਦਾ ਖਰਚਾ ਕੀਤਾ ਗਿਆ ਸੀ, ਉਹਨਾਂ ਨੂੰ ਅਸੀਂ ਇਸਤੇਮਾਲ ਕੀਤਾ ਗਿਆ ਹੈ ਮੁਹੱਲਾ ਕਲੀਨਿਕਸ ਦੇ ਰੂਪ ਦੇ ਵਿੱਚ, ਲੇਕਿਨ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠ ਰਹੇ ਨੇ ਨਾਮ ਨੂੰ ਲੈ ਕੇ। ਦੂਜੇ ਪਾਸੇ ਸਵਾਲ ਉੱਠ ਰਹੇ ਨੇ ਕਿ ਆਖਿਰ ਇੱਥੇ ਕਿੱਦਾਂ ਦੀ ਸੁਵਿਧਾਵਾਂ ਮਿਲਣਗੀਆਂ, ਕਿਉਂਕਿ ਫਿਲਹਾਲ ਡਾਕਟਰਸ ਉੱਥੇ ਜ਼ਰੂਰ ਅਪਲਾਈ ਕਰ ਰਹੇ ਹੈ ਕਿ ਉਹ ਉੱਥੇ ਜੋਬ ਕਰ ਸਕਣ, ਲੇਕਿਨ ਕੀ ਫੈਸਿਲਿਟੀਜ਼ ਮਿਲੇਗੀ ਇਹ ਤਾਂ ਬਾਅਦ 'ਚ ਹੀ ਪਤਾ ਲੱਗੇਗਾ ਜਦ ਤੱਕ ਸਰਕਾਰ ਅਨਾਊਂਸਮੈਂਟ ਕਰੇਗੀ ਕਿ ਆਖਿਰ ਕਿਸ ਤਰ੍ਹਾਂ ਦੀ ਜਿਹੜੀ ਮੈਡੀਕਲ ਫੈਸਿਲਿਟੀਜ਼ ਤੁਹਾਨੂੰ ਉੱਥੇ ਮਿਲ ਸਕਦੀ ਹੈ। ਲੇਕਿਨ ਸਵਾਲ ਉਹੀ ਹੈ ਕਿ ਆਮ ਆਦਮੀ ਕਲੀਨਿਕ ਉੱਤੇ ਜਿਹੜੇ ਸਵਾਲ ਜ਼ਰੂਰ ਚੁੱਕੇ ਜਾ ਰਹੇ ਨੇ, ਕਿਉਂਕਿ ਹੈਲਥ ਫੈਸਿਲਿਟੀਜ਼ ਜਿਹੜੀ ਕਿ ਜਿਵੇਂ ਕਿ ਰਾਜਿੰਦਰ ਕਹਿ ਰਹੇ ਸੀ ਕਿ ਪਹਿਲੇ ਜਿਹੜੀ ਡਿਸਪੈਂਸਰੀਜ਼ ਚੱਲ ਰਹੀ ਹੈ ਉਹਨਾਂ ਨੂੰ ਵੀ ਠੀਕ ਕਰਨ ਦੀ ਲੋੜ ਹੈ, ਉੱਥੇ ਵੀ ਡਾਕਟਰਸ ਰੱਖਣ ਦੀ ਲੋੜ ਹੈ, ਕਿਉਂਕਿ ਬੇਸਿਕ ਟ੍ਰੀਟਮੈਂਟ ਅਸੀਂ ਜਦ ਕਹੀਏ ਤਾਂ ਡਿਸਪੈਂਸਰੀਜ਼ ਤੋਂ ਹੀ ਸ਼ੁਰੂ ਹੁੰਦਾ ਹੈ ਅਤੇ ਲੋਕ ਸਭ ਤੋਂ ਪਹਿਲਾਂ ਹੋਸਪਿਟਲ ਜਾਣ ਤੋਂ ਪਹਿਲਾਂ ਜਿਹੜਾ ਹੈ ਡਿਸਪੈਂਸਰੀ ਜਾਂਦੇ, ਉਸ ਤੋਂ ਬਾਅਦ ਸਿਵਲ ਹੋਸਪਿਟਲਸ ਦੀ ਕਮੀ ਹੈ ਕਈ ਥਾਵਾਂ ਦੇ ਵਿੱਚ ਅਤੇ ਉਹ ਸਾਰੀ ਚੀਜ਼ਾਂ ਠੀਕ ਕਰਨ ਦੀ ਲੋੜ ਹੈ, ਡਾਕਟਰਸ ਦੀ ਕਮੀ ਹੈ, ਨਰਸਿਸ ਦੀ ਕਮੀ ਹੈ ਅਤੇ ਇਨ ਸਾਰੀ ਕਮੀਆਂ ਨੂੰ ਪੂਰਾ ਕਰਨਾ ਸਰਕਾਰ ਦੇ ਲਈ ਇੱਕ ਚੈਲੰਜ ਰਹੇਗਾ। ਉਸ ਤੋਂ ਇਲਾਵਾ ਮੁਹੱਲਾ ਕਲੀਨਿਕ 75 ਜ਼ਰੂਰ ਖੋਲ੍ਹੇ ਜਾ ਰਹੇ ਨੇ, ਸ਼ਲਾਘਾਯੋਗ ਕਦਮ ਜ਼ਰੂਰ ਹੈ, ਇਸ ਚੀਜ਼ ਦੀ ਸ਼ਲਾਘਾ ਜ਼ਰੂਰ ਕਰਨੀ ਚਾਹੀਦੀ ਹੈ, ਲੇਕਿਨ ਜਦ ਤੱਕ ਰੋਡ ਮੈਪ ਜਿਹੜਾ ਹੈ ਜ਼ਮੀਨੀ ਸਤਰ 'ਤੇ ਨਾ ਹੋਏ ਤਦ ਤੱਕ ਕੁਛ ਵੀ ਕਹਿਣਾ ਮੁਸ਼ਕਿਲ ਹੋਏਗਾ। ਅਤੇ ਅੱਜ ਦਾ ਮੁੱਦਾ ਸੀਗਾ ਮੁਹੱਲਾ ਕਲੀਨਿਕਸ ਦਾ, ਆਮ ਆਦਮੀ ਕਲੀਨਿਕਸ ਦਾ, ਜਿਹਨਾਂ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਸਿਰਫ ਕਿਹਾ ਜਾ ਰਿਹਾ ਕਿ ਪੇਂਟ ਦੇ ਨਾਲ ਚੇਂਜ ਕਰਕੇ ਸੇਵਾ ਕੇਂਦਰਾਂ ਨੂੰ ਆਮ ਆਦਮੀ ਕਲੀਨਿਕ ਬਣਾਇਆ ਗਿਆ, ਸਵਾਲ ਚੁੱਕੇ ਗਏ ਨਾਮ ਨੂੰ ਲੈ ਕੇ, ਹਾਲਾਂਕਿ ਮੁੱਖ ਮੰਤਰੀ ਬਾਰ ਬਾਰ ਕਹਿੰਦੇ ਨਜ਼ਰ ਆਏ ਕਿ ਅਮੈਰੀਕਾ ਵੀ ਇਹ ਮਾਡਲ ਮੰਗ ਰਿਹਾ ਹੈ, ਅਮੈਰੀਕਾ ਵੀ ਇਹ ਚਾਹੁੰਦਾ ਹੈ ਕਿ ਆਖਿਰ ਕਿਵੇਂ ਜਿਹੜਾ ਹੈ ਪੰਜਾਬ ਦੇ ਵਿੱਚ ਅਤੇ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਗਏ ਅਤੇ ਹੁਣ ਅਮੈਰੀਕਾ ਦੇ ਵਿੱਚ ਵੀ ਖੋਲ੍ਹੇ ਜਾਣਗੇ, ਇੱਕ ਵੱਡੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਲੇਕਿਨ ਦੇਖਣਾ ਹੋਵੇਗਾ ਕਿ ਆਖਿਰ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਕਿੰਨੇ ਕੁ ਸਫਲ ਹੁੰਦੇ ਹੈ। ਹਾਲਾਂਕਿ ਜੇਕਰ ਲੋਕਾਂ ਨੂੰ ਸੁਵਿਧਾਵਾਂ ਮਿਲਦੀ ਹੈ ਤਾਂ ਇਸ ਵਿੱਚ ਕੋਈ ਵੀ ਗੁਰੇਜ਼ ਨਹੀਂ ਹੈ ਕਿ ਮੁਹੱਲਾ ਕਲੀਨਿਕ ਇੱਕ ਖੋਲ੍ਹੋ, ਦੋ ਖੋਲ੍ਹੋ, 75 ਖੋਲ੍ਹੋ ਜਾਂ 100 ਖੋਲ੍ਹੋ, 150 ਖੋਲ੍ਹੋ, ਕਿਉਂਕਿ ਸੁਵਿਧਾਵਾਂ ਸਭ ਤੋਂ ਪਹਿਲਾਂ ਆਮ ਲੋਕਾਂ ਨੂੰ ਮਿਲਣੀ ਚਾਹੀਦੀ ਹੈ। ਲੇਕਿਨ ਜੇਕਰ ਆਮ ਲੋਕਾਂ ਨੂੰ ਸੁਵਿਧਾਵਾਂ ਨਹੀਂ ਮਿਲਦੀ ਹੈ ਤਾਂ ਸਵਾਲ ਜ਼ਰੂਰ ਉੱਠਦਾ ਹੈ ਕਿ ਆਖਿਰ ਇੰਨਾ ਪੈਸਾ ਸਰਕਾਰ ਲਾ ਵੀ ਰਹੀ ਹੈ ਅਤੇ ਉਹ ਪੈਸਾ ਕਿੱਥੇ ਜਾ ਰਿਹਾ, ਕਿਉਂਕਿ ਜਿੱਥੇ ਪੈਸਾ ਯੂਟੀਲਾਈਜ਼ ਹੋਣਾ ਚਾਹੀਦਾ ਉਹ ਯੂਟੀਲਾਈਜੇਸ਼ਨ ਨਹੀਂ ਹੋ ਪਾ ਰਹੀ। ਬਜਟ ਦੇ ਵਿੱਚ ਵੀ ਸਿਹਤ ਨੂੰ ਲੈ ਕੇ ਜਿਹੜਾ ਹੈ ਰੱਖਿਆ ਗਿਆ ਸੀ, ਬਜਟ ਰੱਖਿਆ ਗਿਆ ਪੰਜਾਬ ਸਰਕਾਰ ਨੇ, ਅਤੇ ਉਮੀਦ ਇਹੀ ਕਰਦੇ ਹਾਂ ਕਿ ਇਹ ਬਜਟ ਚੰਗੀ ਤਰੀਕੇ ਦੇ ਨਾਲ ਇਸਤੇਮਾਲ ਹੋਣ ਅਤੇ ਆਮ ਆਦਮੀ ਜਿਹੜਾ ਕਲੀਨਿਕ ਹੈ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਹ ਲੋਕਾਂ ਨੂੰ ਸੁਵਿਧਾਵਾਂ ਜ਼ਰੂਰ ਦੇਣ। ਅਤੇ ਇੱਕ ਨੰਬਰ ਤੁਹਾਡੀ ਸਕਰੀਨ 'ਤੇ ਫਲੈਸ਼ ਕਰ ਰਿਹਾ ਅਤੇ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬ ਟੂਡੇ ਦਾ ਫੇਸਬੁੱਕ, ਯੂਟਿਊਬ ਅਤੇ ਇੰਸਟਾਗ੍ਰਾਮ ਪੇਜ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਪੰਜਾਬ ਟੂਡੇ ਦਾ ਯੂਟਿਊਬ ਪੇਜ 'ਤੇ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੇਂ ਮੁੱਦੇ ਨੂੰ ਲੈ ਕੇ, ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।